ਪੰਜਾਬ ਦੇ ਮਾਲਵਾ ਇਲਾਕੇ ਦੇ ਜ਼ਿਲ੍ਹਾ ਫਰੀਦਕੋਟ ਦਾ ਮੰਡੀ ਕਰਕੇ ਜਾਣਿਆ ਜਾਂਦਾ ਕਸਬਾ ਜੈਤੋ ਭਾਵ ਜੈਤੋ ਮੰਡੀ। ਇਸ ਮੰਡੀ ਵਿੱਚ 10 ਜਨਵਰੀ 1933 ਨੂੰ ਪਿਤਾ ਸਰਦਾਰ ਜਗਤ ਸਿੰਘ ਅਤੇ ਮਾਤਾ ਸ਼੍ਰੀਮਤੀ ਨਿਹਾਲ ਕੌਰ ਦੇ ਘਰ ਇੱਕ ਬਾਲਕ ਨੇ ਜਨਮ ਲਿਆ। ਦੋ ਪਰਿਵਾਰਾਂ ਦਾ ਪਹਿਲਾ ਚਿਰਾਗ। ਅਜੇ ਉਹ ਮਸਾਂ 1.5-2 ਸਾਲ ਦਾ ਹੀ ਹੋਇਆ ਸੀ ਕਿ ਸੋਕੜੇ ਦੀ ਬਿਮਾਰੀ ਨਾਲ ਹੱਡੀਆਂ ਦੀ ਮੁੱਠ ਰਹਿ ਗਿਆ। ਪਰ ਕਿਉਂਕਿ ਉਹ ਦੋ ਪਰਿਵਾਰਾਂ ਦਾ ਪਹਿਲਾ ਚਿਰਾਗ ਸੀ, ਇਸ ਕਰਕੇ ਉਸਨੂੰ ਸਿਹਤਯਾਬ ਕਰਨ ਲਈ ਕੋਈ ਵੈਦ ਜਾਂ ਹਕੀਮ ਨਾ ਛੱਡਿਆ ਗਿਆ। ਸਿਰੜੀ, ਖੁਦਾਰ ਤੇ ਹੱਠੀ ਜਿਹੇ ਸੁਭਾਅ ਦਾ ਮਾਲਕ ਇਹ ਬਾਲਕ ਜਦ ਪਰਿਵਾਰਕ, ਸਮਾਜਿਕ ਤੇ ਆਰਥਿਕ ਹਾਲਾਤਾਂ ਵਿੱਚੋਂ ਸਫਲਤਾਪੂਰਵਕ ਉੱਭਰ ਕੇ ਆਪਣੇ ਅਹਿਸਾਸਾਂ ਤੇ ਜਜ਼ਬਾਤਾਂ ਨੂੰ ਕਾਗਜ਼ ਦੀ ਹਿੱਕ ਤੇ ਉਲੀਕਣ ਲੱਗਿਆ ਤਾਂ ਪੰਜਾਬੀ ਸਾਹਿਤ ਦੇ ਆਕਾਸ਼ ਵਿੱਚ ਪੁੰਨਿਆਂ ਦੇ ਚੰਦ ਵਾਂਗ ਚਮਕਿਆ ਤੇ ਉਹ ਭਲਾ ਜਿਹਾ ਨਾਂ ਹੈ ਪ੍ਰੋਫੈਸਰ ਗੁਰਦਿਆਲ ਸਿੰਘ। ਜਿੱਥੋਂ ਤੱਕ ਮਾਹੌਲ ਦਾ ਤਾਲੁਕ ਹੈ ਉਹ ਮੈਨੂੰ ਕੋਈ ਬਣਿਆ ਬਣਾਇਆ ਜਾਂ ਸਾਹਿਤ ਪ੍ਰਤੀ ਲਗਨ ਪੈਦਾ ਕਰਨ ਵਾਲਾ ਕੋਈ ਵੀ ਉਸ ਵਿੱਚ ਅਜਿਹੀ ਅੰਸ਼ ਨਹੀਂ ਸੀ ਕਿ ਮੈਂ ਬਚਪਨ ਦੇ ਵਿੱਚ ਹੀ ਸੋਚਣ ਲੱਗ ਪੈਂਦਾ ਜਾਂ ਫਿਰ ਪੜ੍ਹਨ ਲਿਖਣ ਲੱਗ ਪੈਂਦਾ। ਸਿਆਲਾਂ ਦੀਆਂ ਰਾਤਾਂ ਸਮੇਂ ਰਜਾਈ ਦੇ ਨਿੱਘ ਵਿੱਚ ਪਿਤਾ ਵੱਲੋਂ ਸੁਣਾਏ ਕਿੱਸੇ ਤੇ ਬਾਤਾਂ ਗੁਰਦਿਆਲ ਦੇ ਬਾਲ ਮਨ ਤੇ ਡੂੰਘਾ ਪ੍ਰਭਾਵ ਛੱਡਦੇ ਗਏ ਤੇ ਉਹ ਸਾਹਿਤ ਦੇ ਖੇਤਰ ਵਿੱਚ ਮੁੱਲਵਾਨ ਕਿਰਤਾਂ ਦਿੰਦਾ ਗਿਆ। ਬਚਪਨ ਵਿੱਚ ਛੱਪੜਾਂ ਵਿੱਚ ਨਹਾਉਂਦੇ, ਦਰਖਤਾਂ ਤੇ ਛੂਣ ਛਲਾਕੀ ਖੇਡਦੇ ਗੁਰਦਿਆਲ ਨੂੰ ਤੇ ਉਸਦੇ ਹੋਰ ਸਾਥੀਆਂ ਨੂੰ ਮਾਪਿਆਂ ਨੇ ਸਕੂਲ ਪੜ੍ਹਨੇ ਪਾ ਦਿੱਤਾ। ਮਾਨੋ ਆਜ਼ਾਦੀ ਖਤਮ ਹੋ ਗਈ ਤੇ ਅੱਖੜ ਕਿਸਮ ਦੇ ਅਧਿਆਪਕ ਜੋ ਡੰਡਿਆਂ ਦੀ ਭਾਸ਼ਾ ਵਧੇਰੇ ਵਰਤਦੇ ਨਾਲ ਵਾਹ ਪੈ ਗਿਆ। ਪੰਜਵੀਂ ਤੱਕ ਮੈਂ
ਪੜ੍ਹਾਈ ਤੋਂ ਡਰਦਾ ਸੀ। ਅੱਛਾ ਜੀ। ਕੋਈ ਬੜਾ ਔਖਾ ਕੰਮ ਹੈ, ਕਿਤਾਬਾਂ ਚੱਕੋ, ਕਾਪੀਆਂ ਲਓ, ਸਲੇਟਾਂ ਲਓ, ਫਿਰ ਜੇ ਗਲਤ ਲਿਖਿਆ ਗਿਆ ਤਾਂ ਮਾਸਟਰ ਕੋਲ ਡੰਡੇ ਹੁੰਦੇ। ਜਦੋਂ ਪ੍ਰੋਫੈਸਰ ਗੁਰਦਿਆਲ ਸਿੰਘ ਦੀ ਜ਼ਿੰਦਗੀ ਵਿੱਚ ਉਹਨਾਂ ਦੇ ਘਰ ਦੇ ਸਾਹਮਣੇ ਸਰਦਾਰਾਂ ਦੇ ਮਕਾਨ ਵਿੱਚ ਰਹਿੰਦੇ ਮਾਸਟਰ ਮਦਨ ਮੋਹਨ ਸ਼ਰਮਾ ਦਾ ਜ਼ਿਕਰਯੋਗ ਯੋਗਦਾਨ ਹੈ। ਇਹ ਉਹੀ ਸ਼ਖਸ ਸੀ ਜਿਸ ਦੇ ਹਰ ਦਮ ਟੋਕਣ ਤੇ ਪਰਿਵਾਰ ਵੱਲੋਂ ਗੁਰਦਿਆਲ ਨੂੰ ਸਕੂਲ ਪੜ੍ਹਨ ਲਗਾਇਆ ਗਿਆ ਤੇ ਸ਼ਾਮ ਵੇਲੇ ਉਸਨੇ ਹੀ ਗੁਰਦਿਆਲ ਨੂੰ ਪੜ੍ਹਾਇਆ, ਜਿਸ ਦੀ ਬਦੌਲਤ ਉਸਨੇ ਮੈਟ੍ਰਿਕ ਤੋਂ ਲੈ ਕੇ ਐਮ ਏ ਤੱਕ ਦੀਆਂ ਪ੍ਰੀਖਿਆਵਾਂ ਪਾਸ ਕੀਤੀਆਂ ਤੇ ਉਹ ਯੂਨੀਵਰਸਿਟੀ ਦਾ ਪ੍ਰੋਫੈਸਰ ਬਣ ਕੇ ਰਿਟਾਇਰ ਹੋਇਆ। ਉਹ ਹੈਡ ਮਾਸਟਰ ਸਾਡੇ ਤਾਏ ਜੀ ਨੂੰ ਵਾਰ ਵਾਰ ਕਹਿਣ ਲੱਗ ਗਏ, ਮੇਰੀ ਇੱਛਾ ਵੀ ਇਹਨੂੰ ਤੁਸੀਂ ਸਕੂਲ 'ਚ ਪੜ੍ਹਾਓ। ਪ੍ਰੋਫੈਸਰ ਗੁਰਦਿਆਲ ਸਿੰਘ ਦੇ ਪਿਤਾ ਅਤੇ ਤਾਇਆ ਜਦ ਅਲੱਗ ਅਲੱਗ ਹੋ ਗਏ ਤਾਂ ਗੁਰਦਿਆਲ ਨੂੰ ਉਸਦੇ ਪਿਤਾ ਨੇ ਪੜ੍ਹਨੋਂ ਹਟਾ ਲਿਆ ਤੇ ਆਪਣੇ ਨਾਲ ਕਾਰੀਗਰੀ ਕਰਨ ਲਗਾ ਲਿਆ। ਭਾਰੀ ਹਥੌੜੇ ਨਾਲ ਕੰਮ ਕਰਨ ਕਰਕੇ ਉਸਦੀ ਸੱਜੀ ਬਾਂਹ 1 ਇੰਚ ਲੰਬੀ ਹੋ ਗਈ, ਜੋ ਅੱਜ ਵੀ ਇਸੇ ਤਰ੍ਹਾਂ ਹੈ। ਇਹ ਉਹੀ ਸਮਾਂ ਸੀ ਜਦੋਂ ਗੁਰਦਿਆਲ ਦਾ ਮਨ ਜ਼ਿੰਦਗੀ ਤੋਂ ਵੀ ਤੇ ਗੁਰੂ ਘਰ ਘਰ ਦੇ ਕੀਰਤਨ ਤੋਂ ਵੀ ਉਚਾਟ ਰਹਿਣ ਲੱਗ ਪਿਆ ਸੀ। ਜਦੋਂ ਹਾਜ਼ਰੀ ਬੋਲਦਾ ਸੀ ਟੀਚਰ, ਉਦੋਂ ਮੇਰਾ ਨਾਮ ਨਹੀਂ ਸੀ ਬੋਲਦਾ। ਮੈਂ ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ ਜੀ ਤੁਸੀਂ ਮੇਰਾ ਨਾਂ ਕਿਉਂ ਨਹੀਂ ਬੋਲਦੇ? ਉਹ ਕਹਿੰਦੇ ਤੇਰਾ ਤਾਂ ਨਾਂ ਕੱਟਿਆ ਹੋਇਆ, ਐਂ ਕਰ ਤੂੰ ਅਰਜ਼ੀ ਲਿਖ ਲਿਆ ਅਤੇ ਆਪਦੇ ਪਿਤਾ ਜੀ ਦੇ ਦਸਤਖਤ ਕਰਾ ਲਿਆ। ਉਹ ਪੰਜਾਬੀ ਪੜ੍ਹੇ ਹੋਏ ਸੀਗੇ, ਥੋੜ੍ਹੀ ਬਹੁਤ ਦਸਤਖਤ ਹੀ ਕਰ ਸਕਦੇ ਸੀ। ਮੈਂ ਘਰੇ ਨਹੀਂ ਆਇਆ, ਬਾਹਰ ਕਿਤੇ ਬੈਠ ਕੇ ਨਾ ਮੈਂ ਉਰਦੂ 'ਚ ਅਰਜ਼ੀ ਲਿਖ ਲਈ। ਹੁਣ ਸਾਡੇ ਪਿਤਾ ਜੀ ਦੇ ਦਸਤਖਤ ਹੋਣੇ ਆ ਉਹਦੇ 'ਤੇ। ਉਹ ਜਿਵੇਂ ਦਸਤਖਤ ਕਰਦੇ ਸੀ ਨਾ ਪੰਜਾਬੀ 'ਚ, ਉਸੇ ਤਰ੍ਹਾਂ ਦੀ ਨਕਲ ਮੈਂ ਕਰਦੀ। ਪ੍ਰੋਫੈਸਰ ਗੁਰਦਿਆਲ ਸਿੰਘ ਪਿਤਾ ਨਾਲ ਦਾਜ ਵਾਲੇ ਸੰਦੂਕ, ਗੱਡਿਆਂ ਦੀਆਂ ਜੋੜੀਆਂ ਤੇ ਪਾਣੀ ਵਾਲੀਆਂ ਟੈਂਕੀਆਂ ਬਣਾਉਂਦਾ ਮੁਸ਼ਕਤ ਕਰਦਾ ਰਿਹਾ, ਪਰ ਪੜ੍ਹਨ ਤੇ ਲਿਖਣ ਦੇ ਉਸਦੇ ਸ਼ੌਂਕ ਨੇ ਉਸਨੂੰ ਇਸ ਕੰਮ ਤੋਂ ਹੌਲੀ ਹੌਲੀ ਦੂਰ ਕਰ ਦਿੱਤਾ ਤੇ ਉਹ ਉਚੇਰੀ ਪੜ੍ਹਾਈ ਕਰਕੇ ਸਰਕਾਰੀ ਨੌਕਰੀ ਕਰਨ ਲਈ ਜੱਦੋ ਜਹਿਦ ਕਰਨ ਲੱਗ ਪਿਆ। ਉਹ ਸਾਡੇ ਦੇਵਤਾ ਸਰੂਪ ਮਾਸਟਰ ਜੀ, ਜਿਨ੍ਹਾਂ ਦਾ ਨਾਂ ਮਦਨ ਮੋਹਨ ਸ਼ਰਮਾ ਸੀ, ਉਹਨਾਂ ਨੇ ਮੇਰਾ ਪਿੱਛਾ ਨਹੀਂ ਛੱਡਿਆ। ਕਹਿੰਦੇ ਤੈਨੂੰ ਹੈਲਪ ਦੀ ਲੋੜ ਪੈਂਦੀ ਹੈ? ਮੈਂ ਕਿਹਾ ਉਹ ਤਾਂ ਕੁਦਰਤੀ ਹੈ, ਮੈਂ ਤਾਂ 6ਵੀਂ ਪੂਰੀ ਵੀ ਨਹੀਂ ਪਾਸ ਕੀਤੀ। ਕਹਿੰਦਾ ਚੰਗਾ ਤੂੰ ਐਂ ਕਰਿਆ ਕਰ, ਜਦੋਂ ਵੀ ਤੂੰ ਵਿਹਲਾ ਹੁੰਦਾ ਉਦੋਂ ਮੇਰੇ ਕੋਲ ਆ ਗਿਆ। ਮੈਂ ਕਈ ਵਾਰੀ ਰਾਤ ਨੂੰ 10-10 ਵਜੇ ਉਹਨਾਂ ਕੋਲ ਜਾਂਦਾ। ਪ੍ਰਸਿੱਧ ਮੈਗਜ਼ੀਨ ਪ੍ਰੀਤਲੜੀ ਨੂੰ ਪੜ੍ਹਨ ਦੀ ਵੀ ਜਾਗ ਲੱਗ ਗਈ ਤੇ ਉਸਦਾ ਸਾਹਿਤਕ ਸਫ਼ਰ ਆਰੰਭ ਹੋ ਗਿਆ। ਹੁਣ ਤਾਂ ਜਿਵੇਂ ਜਿਵੇਂ ਇਨਾਮ ਪਾਪਾ ਜੀ ਨੂੰ ਮਿਲਦੇ ਰਹੇ ਆ, ਤਿਵੇਂ ਤਿਵੇਂ ਸਾਨੂੰ ਬਹੁਤ ਹੀ ਆਪਣੇ ਆਪ 'ਤੇ ਗਰਵ ਹੁੰਦਾ ਹੈਗਾ ਵੀ ਅਸੀਂ ਇਹਨਾਂ ਦੇ ਬੱਚੇ ਹਾਂ। ਪ੍ਰੋਫੈਸਰ ਗੁਰਦਿਆਲ ਸਿੰਘ ਦੀ ਸ਼ਾਦੀ ਸੰਨ 1946 ਵਿੱਚ ਸ਼੍ਰੀਮਤੀ ਬਲਵੰਤ ਕੌਰ ਨਾਲ ਹੋਈ। ਇਸੇ ਸਾਲ ਹੀ ਉਸਨੇ ਆਪਣੀ ਪਹਿਲੀ ਇਕਾਂਗੀ 1 ਸੀ ਕੁੜੀ ਦੀ ਵੀ ਸਿਰਜਣਾ ਕੀਤੀ। ਸੰਨ 1955 ਤੱਕ ਪ੍ਰੋਫੈਸਰ ਗੁਰਦਿਆਲ ਸਿੰਘ ਦੇ ਘਰ 2 ਬੇਟੀਆਂ ਅਤੇ 1 ਬੇਟੇ ਨੇ ਜਨਮ ਲੈ ਲਿਆ ਸੀ ਅਤੇ ਉਸਨੇ ਪ੍ਰਾਇਮਰੀ ਅਧਿਆਪਕ ਵਜੋਂ 1 ਸਾਲ ਸਰਵਿਸ ਵੀ ਕਰ ਲਈ ਸੀ। ਇਸੇ ਹੀ ਸਾਲ
उसने अपनी आमदनी बढ़ाने खातर अनुवाद करने शुरू किए ते लगभग 30 पुस्तक अंग्रेजी हिंदी तो पंजाबी विच अते पंजाबी तो हिंदी विच अनुवाद कीतियां। प्रोफेसर गुरदयाल सिंह दे 1960 विच छपे नावलट टुक खोले कावां नाल बाल साहित विच अलौकिक कथा दी थां दुखांतक अंत वाली यथार्थवादी रचना वजो नवा सफल प्रयोग होया। 1964 विच गुरदयाल दा छपिया नावल मड़ी दा दीवा बेहद चर्चा विच होया। मड़ी दा दीवा दा रूसी भाषा विच अनुवाद जो 1970 विच होया दियां 5 लाख कापियां प्रकाशित होईयां अते इसे नावल ते आधारित बनी पंजाबी फिल्म नू राष्ट्रीय ते अंतरराष्ट्रीय पुरस्कार भी मिले। प्रोफेसर गुरदयाल सिंह ने पंजाबी साहित्य नू अमीर करन हित अपनी सारी शक्ति झोंक दित्ती ते एक तो वध एक साहित्यक किरत पंजाबी मां बोली दी झोली पाई जिथे उस दे लिखे नावल मड़ी दा दीवा ते आधारित फिल्म ने राष्ट्रीय ते अंतरराष्ट्रीय पुरस्कार प्राप्त किते। उथे उस दे एक होर नावल अन्ने घोड़े दा दान ते आधारित बनी फिल्म दा वर्ल्ड प्रीमियर वेनिस फिल्म फेस्टिवल विच प्रदर्शन होया ते इस फिल्म ने अपनी सफलता दे झंडे गड्ढे हन। प्रोफेसर गुरदयाल सिंह ने हुण तक 10 नावल 10 कहानी संग्रह 30 अनुवादित पुस्तकां 3 एकांगी संग्रह 23 बाल साहित्य पुस्तकां समेत कई वार्तक लेख पुस्तकां जिहा साहित पंजाबी मां बोली दी झोली पा के इस दे साहित नूं अमीर बनाया है। प्रोफेसर गुरदयाल सिंह दी प्रतिभा नूं भांपदे होए बहुत सारियां यूनिवर्सिटियां अते होर अकादमिक अदारियां ने उस दे माण हित उस नूं फैलोशिप अते अपनी कार्यकारिणी ते सलाहकार कमेटियां दा मैंबर समय समय ते बनाया है। प्रतिभा एक अंदरली चीज है। यह प्रतिभा जदों सफलता साहित प्रकाशमान हुंदी है तां ओह वातावरण दीआं रुकावटां दी परवाह कीते बगैर प्रगट हुंदी है। प्रोफेसर गुरदयाल सिंह ने जिन्ना जतन सृजनशील प्रगटावे लई कीता है अते जिस लगातार खामोश साधना नाल कीता है ओ निरसंदेह माण वाली गल भी है ते प्रेरणा वाली गल भी है। शाला पंजाबी साहित जगत दे इस पुन्निया दे चन्न दी लंबी उम्र होवे ते ओ साडियां साहित्यक भुखां नूं लंबे समय तक संतुष्ट करदा रहे।